काले रंग की जी गब बन जाती है, खराब हो जाती है, ओनू कोशिश करया करो हटा दया करो। तो पर एदा दुध ते भी फर्क पैंदा, एदा उहदे सूए ते भी फर्क पैंदा, एदा प्रैगनेंसी ते भी फर्क पैंदा, ते सब तो वड्डी गल आ एदा पैरां ते फर्क पैंदा। जदों तुसी रेता मिट्टी बदलनी आ, तुसी नाल दी नाल स्प्रे करनी आ, कम से कम 2-3 बार रिपीट करनी आ, तां कि जिहड़े जर्म्स दुबारा उपर आए आ जां दिक्कत आई जां मिट्टी खांदियां जां कुछ वी आ तां उह चीज़ ना होवे। जी मैं थोड़ा हरप्रीत समरा, जी अज आप अगली वीडियो गल कर लगे हाँ, कम लगे हुए हैं, बुरा हाल होया पिया। कह लो टॉपिक तो थोड़ा जहा सिंपल जहा ही आ, पर यह चीज़ भी बहुत मायने रखती है गाव वास्ते, तो ये नुकसान ये फायदे थोड़ा मैं दसूँगा। गल करते हैं जी फार्म के अपना कच्चा थां हुंदा जां अपनी जी आप पिछे मिट्टी रखते हैं जां किदां, उन्हां चीज़ां नूं लैके बड़े एक बने होंगे कि कोई चरी आई देख सकते हैं। ये तो हुण असीं थां तैयार किया, रेता पाई पई है। पहला मैं थोनों दस दिना आ पिछे गब कढ़ी पई है। आम वड्डे वड्डे फार्मां दे विच चीज़ नूं लैके नरक वज्जा पिया हुंदा, आ तो फिर 4-5 दिन तो सुक गई है, वह भी कढ़ी पई है सारी। तो क्योंकि गावां ने जिहड़ा बैठना हुंदा वह बैठना हुंदा पिछे आके, जिवें आ जिहड़ी जगह ये हुण प्रोपर आ तो तैयार करती है, रेता पाई हुई है, इहनूं आपां जिवें कह लईए भी देसी तरीके दे बैड कह लईए, भी गावां इन्नियां कु ज़्यादियां आरामदायक रहिंदियां इत्थे। जिहड़े वह फर्श हुंदे आ फर्शां तों जिहड़ी पिछे शैड दे थले थां तकरीबन आ 40x40 दी पिछे जगह हैगी आ, सारे ब्लॉकां च इधर भी हैगी आ। तो वह देखो वह हजे साफ़ करन वाला, एक पैट साफ करन वाला हजे, वह JCB हुण बाहर लगी हुई है। तो इहनूं आपां बड़ा ईजीली लै जांदे आ, तो मैं तुहानूं दिखाउणा आ एक मेरा जानवर आ जिहड़ा इन्हां गलतियां करके जां इन्हां नगेलियां करके साडा खराब होया। आ देखो आ सारी गब ही आ, इह जानवर दे पैर खराब हो गए इसे ही चक्कर दे विच आ गब दे विच। ते कुछ चलो चीज़ां दिक्कत वैसे भी आ जांदी आ, पर मेन जिहड़ा हुंदा गब दे विच जिहड़ी काले रंग की जी गब बन जाती है, खराब हो जाती है, उन्हों कोशिश करया करो हटा दया करो। तो प्रोपर इदा थानू रेतली भावें तो स्पैशल पास्यों कितों तो रेता मंगवाओ या कुछ भी, अगर तुम जानवर सौखे रखने हैं, चलो जोड़े फार्मा क्यूबिकल है चीज़ा है तो बहुत वही चीज़ें चले गई। आम च आप गल करते हैं भी जिते हजे आप उस टनीक नहीं गए, वैसे मैं तो क्यूबिकल इन्ना वो लेबर आप बिल्कुल ही बचा लें, भी चलो जमा ही अपना, क्योंकि तो देखो जो डेयरी फार्म कितना कितने लेबर तो रहूगी, चलो वधिया गल आ हाईटैक हुंदा जा रहा डे बाय डे, पर मैनू लगता कि जिहड़ा जानवर नू जिहड़ा सिर्फ आपां आपदा ही सोचण लग पैना जानवर दा बिल्कुल क्यूबिकल च, मैं तो समझदा कितने कितने उहदे च अपनी अपनी चलो सोच हुंदी आ, हो सकदा कल नू मैनू भी लाउणे पै जाण लेबर दे करके जां कुछ, पर अज इन्नी समस्या नहीं हैगी, अज असीं इस चीज़ नूं इदां मेनटेन कीता होया। तो असी हर साल बदलते हैं, सिर्फ साढ़े कोलों एक साल आयरकी नहीं बदलिया गया, वो एक साल ने साडा एक जानवर खराब करता जिहड़ी आ गब बन जाती है। इहदे विच ज़्यादा रहन करके ज़्यादा गावं बैठन करके ज गावं स्ट्रैस भी रहिंदी, आपां कह दिंदे फिर की है जानवर ही आ उठ के आजूगा अपने आप जां कोई चक्कर वाली गल नहीं है, पर इहदा दुध ते भी फर्क पैंदा, इहदा उहदे सूए ते भी फर्क पैंदा, इहदा प्रैगनेंसी ते भी फर्क पैंदा, ते सब तो वड्डी गल आ इहदा पैरां ते फर्क पैंदा कि पैर बहुत ज़्यादा गब दे विच खराब हुंदे आ। आम ही वड्डे वड्डे फार्मां दे विच जानवर गब दे विच फसे हुंदे आ जिथे क्यूबिकल नहीं हैगे, भी आपां केयर ही नहीं करदे भी ठीक आ साडा काम आ फर्शां ते आए मिल्किंग कीती जानवर छड्डता ठीक ठाक आ। ते गर्मी दे विच कदी दुध वधदा नहीं देखिया, जून जुलाई दे विच तुसीं जिद्दन दे असीं आ साफ कीते आ उदन दा साडा गावां ने 1-2 किलो दुध वधाया, ओह असीं बाहर स्टा रहे हां गब, आ सारी प्रोपर है रेता बिल्कुल एन नवी फ्रैश सारा कढ़वा के ते सारी फ्रैश रेता पाई है। थोनों इधर भी दिखाने आ हजे इधर पैनी है, इधर मतलब गब चक चुके आप गब सारी चकती है, ते पर हजे रेता हुण ट्रालियां आ रही इतों सारी चका के बहर, मतलब जी अपनी पिछे कालख जी गब तैयार हुई पी सी 1 साल तो, आ देखो आ भी ब्लॉक नीवा होया पिया, तो एक ब्लॉक के रेता पाती है, वह हूँ उस तो बाद किराए बिल्कुल लैवल करा
ਤਾਂ ਕਿ ਜਦੋਂ ਬਾਰਿਸ਼ ਆਉਂਦੀ ਆ ਸਾਰਾ ਪਾਣੀ ਆਪਣੇ ਆਪ ਲੈਵਲ ਨਾਲ ਬਾਹਰ ਇੱਥੇ ਮੋਰੇ ਕੀਤੇ ਹੋਏ ਆ ਥੱਲੇ। ਸੋ ਇਹ ਬੜੀ ਜ਼ਰੂਰੀ ਚੀਜ਼ ਆ। ਆ ਦੇਖੋ ਇੱਥੇ ਗਾਵਾਂ ਇੰਨੀਆਂ ਕੁ ਆਰਾਮਦਾਇਕ ਹੁੰਦੀਆਂ, ਦੇਖੋ ਚਾਹੇ ਉਹ ਜਾਨਵਰ ਆ ਬੋਲ ਨਹੀਂ ਸਕਦੇ, ਪਰ ਜੇ ਅਸੀਂ ਉਹਨਾਂ ਤੋਂ ਲੱਖਾਂ ਕਰੋੜਾਂ ਜਾਂ ਹਜ਼ਾਰਾਂ ਕਮਾ ਰਹੇ ਹਾਂ ਤਾਂ ਸਾਨੂੰ ਸਿਰਫ ਫਾਇਦਾ ਨਹੀਂ ਦੇਖਣਾ ਚਾਹੀਦਾ, ਕੁਛ ਨਾ ਕੁਛ ਸਾਨੂੰ ਐਕਸਟਰਾ ਉਹਨਾਂ ਲਈ ਕਰਨਾ ਚਾਹੀਦਾ। ਅਸੀਂ ਸਿਰਫ ਇੱਕ ਮਿਹਨਤ ਕਰਨ ਦੇ ਕਿ ਇਹਦਾ ਐਕਸਟਰਾ ਕੰਮ ਆ, ਇਹਦਾ ਕਾਹਦਾ ਜ਼ੋਰ ਲਾਉਣਾ ਵੀ ਚੱਲ ਸਰੀ ਜਾਂਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਜਾਨਵਰ ਹੀ ਆ ਇਹਨੇ ਕਿਹੜਾ ਬੋਲ ਕੇ ਦੱਸਣਾ। ਅਤੇ ਤਕਰੀਬਨ 25-30 ਹਜ਼ਾਰ ਰੁਪਈਆ ਸਿਰਫ ਆ ਰੇਤਾ ਬਦਲਣ 'ਤੇ ਲੱਗਿਆ, ਪਰ ਲਾਇਆ ਕਿਉਂਕਿ ਜਾਨਵਰ ਸੌਖੇ ਚਾਹੀਦੇ ਆ। ਸੋ ਨੈਗੇਟਿਵ ਪੋਜ਼ਿਟਿਵ ਤਾਂ ਸਾਰਿਆਂ ਨੇ ਕਿਸੇ ਨਾ ਕਿਸੇ ਨੇ ਕੋਈ ਗੱਲ ਕਹਿ ਹੀ ਦੇਣੀ, ਆਪਦੀ ਲੋੜ ਨੂੰ ਕੀਤਾ ਹੋਊਗਾ, ਇੱਦਾਂ ਕੀਤਾ ਹੋਊਗਾ। ਲੋੜ ਨੂੰ ਸੀਗਾ ਸਰ ਵੀ ਸਕਦਾ ਸੀਗਾ, ਕੋਈ ਐਡੀ ਗੱਲ ਨਹੀਂ ਆ, ਲੰਮਾ ਟਾਈਮ ਵੀ ਸਰ ਜਾਂਦਾ। ਜਾਨਵਰਾਂ ਨੂੰ ਦਿੱਕਤ ਤਾਂ ਆਉਂਦੀ ਆਉਂਦੀ ਆ, ਪਰ ਚਲੋ 100 ਜਾਨਵਰ ਪਿੱਛੇ ਇੱਕ ਜਾਨਵਰ ਨੂੰ ਪ੍ਰੋਬਲਮ ਆਈ ਆ ਪੈਰਾਂ ਦੀ, ਹੋ ਸਕਦਾ ਕੋਈ ਹੋਰ ਵੀ ਵਜ੍ਹਾ ਹੋਵੇ, ਪਰ ਸਾਡੇ ਦਿਮਾਗ ਦੇ ਵਿੱਚ ਇਹ ਚੀਜ਼ ਗਈ ਕਿ ਜ਼ਿਆਦਾ ਚਿਰ ਇੱਕ ਗਾਰੇ ਦੇ ਵਿੱਚ, ਇੱਕ ਖੋਬੇ ਦੇ ਵਿੱਚ, ਕਾਲਖ ਦੇ ਵਿੱਚ ਪੈਰ ਰਹਿਣ ਕਰਕੇ ਹੋਰ ਖਰਾਬ ਹੋਏ ਆ, ਕਿਤੇ ਨਾ ਕਿਤੇ ਮਾਰਾਂ ਨਾਲ ਵੀ ਰਹਿ ਕੀਤੀ ਆ। ਅਤੇ ਹੁਣ ਆ ਵੀ ਸਾਰੀ JCB ਨਾਲ ਚੁਕਾ ਕੇ ਗੱਬ ਬਾਹਰ ਚਲੀ ਜੂਗੀ, ਅਤੇ ਸੇਮ ਰੇਤਾ ਦੀਆਂ ਟਰਾਲੀਆਂ ਇੱਥੇ ਵੀ ਆ ਜਾਣਗੀਆਂ, ਇਹਦਾ ਸਾਰਾ ਇੱਕ ਲੈਵਲ ਚੱਲ ਜੂਗਾ, ਬੈੱਡ ਬਣ ਜਾਣਗੇ। ਜਾਨਵਰ ਦੇਖਣ ਨੂੰ ਹੀ ਇੰਨੇ ਕੁ ਸੌਖੇ ਲੱਗਦੇ ਆ ਇੱਥੇ ਆਰਾਮ ਨਾਲ, ਕਿਤੇ ਨਾ ਕਿਤੇ ਪੱਖੇ ਕੂਲਰ ਥੋੜ੍ਹਾ ਘੱਟ ਵੀ ਹੁੰਦਾ, ਪਰ ਜਾਨਵਰ ਆ ਸੌਫਟ ਜਗ੍ਹਾ ਕਰਕੇ ਸਟ੍ਰੈਸ 'ਚ ਘੱਟ ਰਹਿੰਦੇ ਆ। ਜਾਨਵਰ ਵਧੀਆ ਆਪਦਾ ਖਾ ਪੀ ਰਹੇ ਆ, ਹਾਲਾਂਕਿ ਅੱਜ ਤਕਰੀਬਨ 2-3 ਅਗਸਤ ਹੋ ਗਈ ਆ, ਅਤੇ ਇਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਗਰਮੀ ਆ ਜਾਂ ਕਿੱਦਾਂ, ਸਿਰਫ ਸਾਡੇ ਇਸ ਏਰੀਏ 'ਚ ਥੋੜ੍ਹੀਆਂ ਬਾਰਿਸ਼ਾਂ ਘੱਟ ਆ ਦੂਸਰੇ ਇਲਾਕੇ ਨਾਲੋਂ, ਜਿਵੇਂ ਮਾਝੇ ਨਾਲੋਂ ਜਾਂ ਅੰਮ੍ਰਿਤਸਰ ਜਾਂ ਦੁਆਬੇ ਸਾਈਡ ਨਾਲੋਂ ਇੱਧਰ ਬਾਰਿਸ਼ਾਂ ਥੋੜ੍ਹੀਆਂ ਜਿਹੀਆਂ ਘੱਟ ਹੁੰਦੀਆਂ, ਜੇ ਉੱਧਰ 10 ਬਾਰਿਸ਼ਾਂ ਤਾਂ ਇੱਧਰ ਮੰਨ ਲਓ 6-7 ਬਾਰਿਸ਼ਾਂ ਹੀ ਹੁੰਦੀਆਂ, ਅਤੇ ਫਿਰ ਵੀ ਇੰਨਾ ਨੁਕਸਾਨ ਹੋ ਜਾਂਦਾ। ਅਤੇ ਜਿੱਥੇ ਦੇਖੋ ਹੱਦੋਂ ਜ਼ਿਆਦਾ ਬਾਰਿਸ਼ਾਂ ਜਾਂ ਕੁਛ ਹੁੰਦੀਆਂ, ਮਤਲਬ ਇਹ ਟੌਪਿਕ ਜਿਹੜਾ ਅੱਜ ਦਾ ਸੀਗਾ ਇਹ ਮੈਨੂੰ ਲੱਗਦਾ ਸਿੰਪਲ ਹੀ ਸੀਗਾ, ਕੋਈ ਐਡਾ ਜ਼ਿਆਦਾ ਨਹੀਂ ਸੀਗਾ, ਪਰ ਇਹ ਚੀਜ਼ ਫਰਕ ਬਹੁਤ ਪਾਉਂਦੀ ਆ ਡੇਅਰੀ ਫਾਰਮ 'ਤੇ, ਬਹੁਤ ਜ਼ਿਆਦਾ ਇਸ ਚੀਜ਼ ਦਾ ਫਰਕ ਪੈਂਦਾ। ਇਹਨਾਂ ਚੀਜ਼ਾਂ ਨਾਲ ਬਹੁਤ ਜ਼ਿਆਦਾ ਜਾਨਵਰ ਸੌਖੇ ਰਹਿੰਦੇ ਆ। ਅਤੇ ਇੱਕ ਹੋਰ ਚੀਜ਼, ਵਾਇਰਸ ਕਦੀ ਖਤਮ ਨਹੀਂ ਹੁੰਦਾ, ਵਾਇਰਸ ਜਿਹੜਾ ਉਹ ਕਦੀ ਵੀ ਖਤਮ ਨਹੀਂ ਹੁੰਦਾ, ਪਰਮਾਨੈਂਟ ਉਹ ਕਿਤੇ ਨਾ ਕਿਤੇ ਆਪਾਂ ਕਹਿੰਦੇ ਨਾ ਨੱਪਿਆ ਰਹਿ ਜਾਂਦਾ, ਜਿੱਦਾਂ ਲੰਪੀ ਆਈ ਸੀ ਜਾਂ ਕੁਛ ਵੀ ਆ, ਚਲੋ ਚੀਜ਼ਾਂ ਰਿਪੀਟ ਨਹੀਂ ਹੁੰਦੀਆਂ, ਪਰ ਜਿਹੜੇ ਚਿੱਚੜ ਆ ਕੁਛ ਆ, ਜਦੋਂ ਤੁਸੀਂ ਰੇਤਾ ਮਿੱਟੀ ਬਦਲਣੀ ਆ ਤੁਸੀਂ ਨਾਲ ਦੀ ਨਾਲ ਸਪਰੇਅ ਕਰਨੀ ਆ, ਕਮ ਸੇ ਕਮ 2-3 ਵਾਰ ਰਿਪੀਟ ਕਰਨੀ ਆ, ਤਾਂ ਕਿ ਜਿਹੜੇ ਜਰਮਸ ਦੁਬਾਰਾ ਉੱਪਰ ਆਏ ਆ ਜਾਂ ਦਿੱਕਤ ਆਈ ਜਾਂ ਇਹ ਮਿੱਟੀ ਖਾਂਦੀਆਂ ਜਾਂ ਕੁਛ ਵੀ ਆ, ਤਾਂ ਉਹ ਚੀਜ਼ ਨਾ ਹੋਵੇ। ਤਾਂ ਜਿੱਦਣ ਤੁਸੀਂ ਰੇਤਾ ਮਿੱਟੀ ਬਦਲਣੀ ਆ ਉਦੋਂ ਤੁਸੀਂ ਗਾਵਾਂ ਦੇ ਪ੍ਰੋਪਰ ਥਣ ਡਿੱਪ ਕਰਨੇ ਆ, ਅਤੇ ਕੋਸ਼ਿਸ਼ ਕਰਨੀ ਜਿੱਦਾਂ ਰੇਤਾ ਪੈ ਗਈ ਆ ਜਾਂ ਗੱਬ ਬਾਹਰ ਨਿਕਲ ਗਈ ਆ, ਨਾਲ ਦੀ ਨਾਲ ਤੁਸੀਂ ਸਪਰੇਅ ਕਰੋ, ਨਾਲ ਦੀ ਨਾਲ ਤੁਸੀਂ ਪ੍ਰੋਪਰ ਉਸ ਚੀਜ਼ ਨੂੰ ਮਤਲਬ ਇੱਕ ਤਰ੍ਹਾਂ ਕਹਿ ਲਈਏ ਵੀ ਸਾਫ਼ ਕਰ ਦਿਓ, ਜਿਹੜਾ ਕੋਈ ਕਿਸੇ ਤਰ੍ਹਾਂ ਦਾ ਜਰਮ ਵੀ ਦੁਬਾਰਾ ਥੱਲੋਂ ਬਾਹਰ ਆਇਆ ਤਾਂ ਤੁਸੀਂ ਉਹਦੇ 'ਤੇ ਪ੍ਰੋਪਰ ਫੈਨ ਵਾਲ ਸਪਰੇਅ, ਕੋਈ ਵੀ ਚਿਚੜਾਂ ਵਾਲੀ ਸਪਰੇਅ ਜਾਂ ਕੋਈ ਵੀ ਉੱਦਾਂ ਦੀ ਸਪਰੇਅ। ਦੇਖੋ ਹੁਣ JCB ਆ ਗਈ ਆ, ਹੁਣ ਇੱਥੋਂ ਪਿੱਛੋਂ ਅਸੀਂ ਗੱਬ ਕੱਢਾਂਗੇ ਸਾਰੀ, ਅਤੇ ਟਰਾਲੀਆਂ ਭਰ ਭਰ ਗੱਬ ਬਾਹਰ ਚਲੀ ਜੂਗੀ, ਅਤੇ ਇਹੀ ਟਰਾਲੀਆਂ ਰੇਤਾ ਲਿਆ ਕੇ ਨਵੀਂ ਰੇਤਾ ਇੱਥੇ ਫਾਰਮ 'ਚ ਆ ਜੂਗੀ। ਸੋ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਆ। ਉਹ ਰੇਤਾ ਪੈ ਗਈ ਆ, 3 ਟਰਾਲੀਆਂ ਪੈ ਗਈਆਂ ਇੱਕ ਬਲੋਕ 'ਚ, ਅਤੇ ਇੱਧਰ ਹੁਣ ਟਰਾਲੀਆਂ ਇੱਧਰੋਂ ਗੱਬ ਕੱਢ ਦਿੱਤੀ ਆ, ਉੱਧਰੋਂ ਆਹ ਬਲੋਕ 'ਚੋਂ ਵੀ ਗੱਬ ਕੱਢ ਦਿੱਤੀ ਆ ਸਾਰੀ। ਇਹ ਜ਼ਿਆਦਾ ਨਹੀਂ ਤਾਂ ਤੁਸੀਂ ਸਾਲ ਬਾਅਦ ਤਾਂ ਜ਼ਰੂਰ ਕਰੋ, ਤਾਂ ਕਿ ਤੁਹਾਡੇ ਆਹ ਦੇਖੋ ਪਿੱਛੋਂ ਕੱਢੀ ਪਈ ਆ ਪਰ ਹੁਣ ਨੀਵਾਂ ਹੋ ਗਿਆ, ਜੇ ਹੁਣ ਬਾਰਿਸ਼ ਆਊਗੀ ਤਾਂ ਚੱਲ ਸਕਦਾ ਵਾ, ਪਰ ਇਹ ਗਾਵਾਂ ਦਾ ਪੈਰ ਪੂਰ ਨੀਵੇਂ ਥਾਂ ਔਖਾ ਹੋ ਜਾਂਦਾ, ਤਾਂ ਇੱਥੇ ਰੇਤਾ ਨਵੀਂ ਰੇਤਾ ਆਜੂਗੀ, ਜਦੋਂ ਇੱਕ ਵਾਰੀ ਨਵੀਂ ਫਰੈਸ਼ ਰੇਤਾ ਆ ਜਾਂਦੀ ਜਾਨਵਰ ਇੰਨੇ ਕੁ ਸੌਖੇ ਹੋ ਜਾਂਦੇ ਆ, ਇੰਨੇ ਕੁ ਸੌਖੇ ਹੋ ਜਾਂਦੇ ਆ। ਆਹ ਤਾਂ ਹੁਣ ਇਕੱਠੇ ਹੋਏ ਪਏ ਨਾ, ਰੇਤਾ ਰੁਤਾ ਪਾਉਂਦਿਆਂ ਕਰਕੇ ਬਲੋਕ ਇਕੱਠੇ ਹੋਏ ਪਏ ਆ, ਇਕੱਠੀਆਂ ਹੋਈਆਂ ਪਈਆਂ ਗਾਵਾਂ ਸਾਰੀਆਂ, ਪਰ ਇਹ ਮਗਰ ਅਸੀਂ ਰੇਤਾ ਗੱਬ ਚੱਕ ਕੇ ਰੇਤਾ ਦੇ ਟਰਾਲੀਆਂ ਲਾਤੀਆਂ, ਇੱਧਰ ਵੀ ਹੁਣ ਟਰਾਲੀਆਂ ਆ ਜਾਣਗੀਆਂ, ਉੱਧਰ ਵੀ ਆਣਗੀਆਂ। ਅਤੇ ਆਹ ਦੇਖੋ ਆਹ ਬਲੋਕ 'ਚ ਬਣੀ ਪਈ ਆ ਗੱਬ, ਉਹ ਬਣੀ ਪਈ, ਕਿਉਂਕਿ ਜਾਨਵਰ ਕਦੀ ਫਰਸ਼ 'ਤੇ ਨਹੀਂ ਬੈਠਦਾ, ਇਹ ਕੱਚੇ ਥਾਂ 'ਤੇ ਜਾ ਕੇ ਬੈਠਦਾ। ਇੱਕ ਚੀਜ਼ ਹੋਰ ਆ, ਜਿਹੜੇ ਕਹਿੰਦੇ ਆ ਸਾਰਾ ਥਾਂ ਪੱਕਾ ਹੀ ਰੱਖੀਏ, ਬਹੁਤ ਧੱਕਾ ਵਾ, ਬਹੁਤ ਜ਼ਿਆਦਾ ਨੁਕਸਾਨ ਆ ਇਸ ਚੀਜ਼ ਦਾ, ਜਾਨਵਰਾਂ ਦੀ ਸਕਿਨ ਬਹੁਤ ਖਰਾਬ ਹੁੰਦੀ, ਜਾਨਵਰ ਸਟ੍ਰੈਸ 'ਚ ਬਹੁਤ ਆਉਂਦੇ ਆ, ਕਈ ਵਾਰ ਆਪਾਂ ਸੋਚਦੇ ਵੀ ਸ਼ਾਵਰ 'ਚ ਲਾਉਣੇ ਆ, ਮੁੱਕਦੀ ਗੱਲ ਆ, ਇਹਨਾਂ ਦਾ ਆਪਾਂ ਆਪਦੇ ਵਾਂਗੂ ਖਿਆਲ ਰੱਖੀਏ, ਕਿਤੇ ਨਾ ਕਿਤੇ ਆਪਦੇ ਵਾਂਗੂ ਖਿਆਲ ਰੱਖੀਏ ਕਿ ਇਹਨਾਂ ਨੂੰ ਵੀ ਦੁੱਖ ਤਕਲੀਫ ਹੁੰਦਾ ਵਾ, ਇਹਨਾਂ ਨੂੰ ਵੀ ਮਤਲਬ ਬੈਠਣ ਨੂੰ ਚੰਗੀ ਜਗ੍ਹਾ ਚਾਹੀਦੀ ਆ, ਸਾਫ਼ ਸੁਥਰੀ ਚਾਹੀਦੀ ਆ।
ਇਹ ਨਹੀਂ ਆ ਕਿ ਗਾਵਾਂ ਵਾ ਤਾਂ ਗੱਬ 'ਚ ਬੈਠੀਆਂ ਹੁਣ। ਦੇਖੋ ਜੇ ਤੁਸੀਂ ਛੋਟੀਆਂ ਛੋਟੀਆਂ ਚੀਜ਼ਾਂ ਦਾ ਖਿਆਲ ਰੱਖੋਗੇ ਨਾ ਤਾਂ ਬਹੁਤ ਜ਼ਰੂਰੀ ਆ। ਆਪਾਂ ਕਹਿ ਦਿੰਦੇ ਹਾਂ ਜੀ ਫਾਰਮਾਂ 'ਚ ਜਾਂ ਜਿੱਥੇ ਜ਼ਿਆਦਾ ਕੱਢ ਘਰੇ ਐਂ ਨਹੀਂ ਕਰਦੀਆਂ ਜਿਉਣ, ਕਈ ਨਾ ਸਾਡੇ ਘਰੇ ਜਾਨਵਰ ਹੀ ਇੰਨੀ ਗੱਬ 'ਚ ਬੈਠੇ ਹੁੰਦੇ ਆ, ਗੰਦੀ ਜਗ੍ਹਾ ਹੁੰਦੀ ਆ, ਉਵੇਂ ਗੋਹੇ ਦੇ ਜਾਨਵਰ ਕਦੀ ਨਵਾਈ ਦੇ ਨਹੀਂ ਆ, ਜੋ ਬਸ ਸ਼ਾਵਰਾਣਾ ਪਾਣੀ ਇਹਨਾਂ 'ਤੇ ਪੈ ਗਿਆ ਆਹ ਗੱਬ ਕਰਕੇ ਥੋੜ੍ਹੇ ਜਾਨਵਰ ਗੰਦੇ ਹੋਏ ਪਏ ਆ, ਨਹੀਂ ਤਾਂ ਕਦੀ ਇੰਨੇ ਗੰਦੇ ਜਾਨਵਰ ਮਤਲਬ ਸਾਫ਼ ਹੀ ਰਹਿੰਦੇ ਆ, ਕਿਉਂਕਿ ਰੇਤਾ 'ਤੇ ਰਹਿਣਾ ਇਹਨਾਂ ਨੇ, ਰੇਤਾ 'ਤੇ ਇਹਨਾਂ ਦੀ ਖੁੱਲ੍ਹੇ ਰਹਿਣਾ ਇਹਨਾਂ ਨੇ ਚੰਗੀ ਜਗ੍ਹਾ। ਤੁਸੀਂ ਇਹ ਦੇਖੋ ਜਾਨਵਰ ਵੀ ਇੰਨਾ ਸਿਆਣਾ, ਇਹ ਗੱਬ 'ਚ ਬੈਠਦਾ ਮਜਬੂਰੀ ਦਾ ਮਾਰਾ ਬੈਠਦਾ, ਨਹੀਂ ਤਾਂ ਜਿੱਥੇ ਗੋਹਾ ਜਾਂ ਪਿਸ਼ਾਬ ਉੱਥੇ ਬੈਠਦਾ ਨਹੀਂ ਹੈ, ਜਾ ਕੇ ਸਾਫ਼ ਜਗ੍ਹਾ 'ਤੇ ਬੈਠਦਾ ਜਦੋਂ ਖੁੱਲ੍ਹੇ ਆ। ਅਤੇ ਜਦੋਂ ਆਪਾਂ ਬੰਨੀ ਰੱਖਦੇ ਹਾਂ, ਚਲੋ ਜਿਹੜੇ ਘਰਾਂ 'ਚ ਜਾਨਵਰ ਉਹ ਹੋਰ ਚੀਜ਼ ਆ, ਪਰ ਜੇ ਤੁਸੀਂ ਫਾਰਮ ਲੈਵਲ 'ਤੇ ਸੋਚਣਾ ਨਾ, ਦੇਖੋ ਫਾਰਮ ਲੈਵਲ 'ਤੇ ਕੰਮ ਕਰਨਾ ਤਾਂ ਫਿਰ ਤੁਹਾਨੂੰ ਇਹਨਾਂ ਦਾ ਇਸ ਚੀਜ਼ ਦਾ ਖਿਆਲ ਰੱਖਣਾ ਪਊਗਾ। ਇਹ ਟੌਪਿਕ ਬੜਾ ਸਿੰਪਲ ਜਿਹਾ ਸੀਗਾ, ਰੇਤਾ ਬਦਲਣ ਵਾਲਾ ਜਾਂ ਮਿੱਟੀ ਵਾਲਾ, ਪਰ ਇਹ ਸਭ ਤੋਂ ਜ਼ਰੂਰੀ ਆ, ਸਭ ਤੋਂ ਜ਼ਿਆਦਾ ਜ਼ਰੂਰੀ ਆ ਜਾਨਵਰ ਦੀ ਚੰਗੀ ਜਗ੍ਹਾ 'ਤੇ ਬੈਠਣਾ, ਚੰਗੀ ਜਗ੍ਹਾ 'ਤੇ ਉਹ ਸਟ੍ਰੈਸ 'ਚ ਨਹੀਂ ਆਉਂਦਾ। ਬੜੀਆਂ ਚੀਜ਼ਾਂ ਦੀ ਹੋਰ ਸਮੱਸਿਆ ਆਉਂਦੀਆਂ, ਥਣਾਂ ਤੱਕ ਦੀ ਸਮੱਸਿਆ ਆਉਂਦੀ ਆ ਗੱਬ ਦੇ ਵਿੱਚ, ਮਿਸਟਾਈਟਸ ਜ਼ਿਆਦਾ ਆਉਂਦੀ ਉੱਥੇ ਜਿੱਥੇ ਜ਼ਿਆਦਾ ਗੱਬ ਵੱਜੀ ਹੈ ਜਾਂ ਕੁਛ ਵੀ ਆ। ਸੋ ਜ਼ਰੂਰ ਦੱਸਿਓ ਤੁਹਾਨੂੰ ਇਹ ਟੌਪਿਕ ਕਿਵੇਂ ਦਾ ਲੱਗਿਆ, ਅਤੇ ਇਸ ਚੀਜ਼ ਦਾ ਕਾਫ਼ੀ ਚੀਜ਼ਾਂ ਆਪਾਂ ਨਿੱਕੀਆਂ ਨਿੱਕੀਆਂ ਅਣਗੌਲੀਆਂ ਕਰ ਜਾਂਦੇ ਹਾਂ। ਹੁਣ ਸ਼ਾਇਦ ਗੱਲ ਸੁਣਨ ਤੋਂ ਬਾਅਦ ਲੱਗੂ ਇਹ ਤਾਂ ਸਿੰਪਲ ਜੀ ਗੱਲ ਆ, ਪਰ ਸਿੰਪਲ ਜੀ ਗੱਲ ਆਪਾਂ ਨਹੀਂ ਕਰਦੇ, ਆਪਾਂ ਧਿਆਨ ਹੀ ਨਹੀਂ ਦਿੰਦੇ। ਉਹ ਦੇਖੋ ਇੱਥੇ ਰੇਤਾ ਪਾਤੀ ਸੀ, ਉਹ ਗੱਬ ਮਗਰ ਕੱਢਤੀ ਸੀ, ਉਹ ਹੁਣ ਜੇ ਸੀ ਵੀ ਉਹ ਦੇਖੋ ਕਾਲਖ ਬਣੀ ਹੋਈ ਆ ਸਾਰੀ। ਦੇਖੋ ਜਾਨਵਰ ਕਿੰਨਾ ਔਖਾ ਹੋ ਰਿਹਾ ਉਹਦੇ 'ਚ, ਬਿਲਕੁਲ ਕਾਲਖ ਬਣੀ ਹੋਈ ਆ, ਉਹ ਆਪੇ ਆਊਗੀ, ਆਪੇ ਆਊ ਉਹ ਇੱਕ ਗਾਂ ਵਿਚਾਰੀ ਨੁਕਸਾਨੀ ਗਈ ਆਪਣੀ ਪੈਰਾਂ ਤੋਂ। ਆਹ ਸਾਰੀ ਗੱਬ ਬਣੀ ਪਈ ਹੈ, ਆਹ ਦੇਖੋ ਇਹ ਕੋਈ ਫਜ਼ੂਲ ਖਰਚੇ ਨਹੀਂ ਆ, ਫਜ਼ੂਲ ਸੋਚ ਨਹੀਂ ਆ। ਜੇ ਤੁਸੀਂ ਚੰਗੇ ਜਾਨਵਰ ਰੱਖਣੇ ਆ, ਚੰਗਾ ਉਹਨਾਂ ਦਾ ਖਿਆਲ ਰੱਖਣਾ, ਤਾਂ ਇਹ ਚੀਜ਼ਾਂ ਤੁਹਾਨੂੰ ਕਰਨੀਆਂ ਪੈਣੀਆਂ। ਤੁਹਾਨੂੰ ਐਂ ਵਧੀਆ ਇਹਨਾਂ ਦੇ ਬੈੱਡ ਬਣਾ ਕੇ ਰੱਖਣੇ ਪੈਣੇ ਆ, ਚਾਹੇ ਘਰੇ ਛੋਟੀ ਜਗ੍ਹਾ, ਜਿੰਨੀ ਛੋਟੀ ਜਗ੍ਹਾ ਤੁਸੀਂ ਟਰੈਕਟਰ ਵਾਲੇ ਖਿੱਚੂ ਨਾ ਕਰਵਾ ਸਕਦੇ ਆ, ਤੁਸੀਂ ਹੱਥਾਂ ਨਾਲ ਕਰਵਾ ਸਕਦੇ ਆ, ਪਰ ਇਹ ਕਰੋ ਜ਼ਰੂਰ। ਗਾਵਾਂ ਨੂੰ ਸੌਖੀਆਂ ਰੱਖੋ, ਉਹਨਾਂ ਵਾਸਤੇ ਆ ਪ੍ਰੋਪਰ ਇਹ ਰੇਤਾ, ਬਿਲਕੁਲ ਬਿਲਕੁਲ ਰੇਤਾ, ਮਿੱਟੀ ਨਹੀਂ ਆ, ਮਿੱਟੀ ਤਾਂ ਫਿਰ ਗੱਬ ਬਣ ਜਾਂਦੀ, ਮਿੱਟੀ ਤਾਂ ਬਹੁਤ ਜਲਦੀ ਗੱਬ ਬਣਦੀ ਆ। ਇਹ ਹੁਣ ਇੱਕ ਸਾਲ ਕੱਢ ਜੂਗੀ, ਇੱਕ ਸਾਲ ਤਾਂ ਕੋਈ ਦਿੱਕਤ ਨਹੀਂ ਆਊਗੀ, ਜ਼ਿਆਦਾ ਬਾਰਿਸ਼ਾਂ ਵੀ ਹੋਣ ਤਾਂ ਵੀ 6-7 ਮਹੀਨੇ 8 ਮਹੀਨੇ ਤਾਂ ਦਿੱਕਤ ਨਹੀਂ ਆਉਂਦੀ, ਬਾਰਿਸ਼ਾਂ ਨਾ ਹੋਣ ਤਾਂ ਫਿਰ ਮਤਲਬ। ਸੋ ਜਿਹੜੀਆਂ ਕੁਛ ਅਸੀਂ ਗਲਤੀਆਂ ਕੀਤੀਆਂ ਜਦੋਂ ਅਸੀਂ ਸਟਾਰਟ ਕੀਤਾ, ਧਿਆਨ ਨਹੀਂ ਦਿੰਦੇ, ਹੁਣ ਸਾਰੇ ਸ਼ੈੱਡ ਦੀ ਬਾਰਿਸ਼ ਜਿਹੜੀ ਆ ਕੇ ਇੱਥੇ ਡਿੱਗਦੀ ਆ, ਇਹ ਸਾਡੀ ਗਲਤੀ ਆ। ਕੋਈ ਨਵਾਂ ਬਣਾਉਂਦਾ ਉੱਥੇ ਨਾਲ ਪਾਈਪ ਜ਼ਰੂਰ ਲਗਵਾਓ, ਪਾਈਪ ਲਵਾ ਕੇ ਥੱਲੋਂ ਲਾ ਕੇ ਬਾਹਰ ਕੱਢ ਦਿਓ। ਅਸਲ ਦੇ ਵਿੱਚ ਪਿੱਛੇ ਗੰਦ ਹੀ ਜ਼ਿਆਦਾ ਤਾਂ ਵੱਜਦਾ ਕਿਉਂਕਿ ਪਾਈਪ ਨਹੀਂ ਲੱਗੀ, ਜਿੰਨੀ ਸ਼ੈੱਡ ਦੇ ਉੱਪਰ ਬਾਰਿਸ਼ ਹੋਣੀ ਆ ਉਹ ਸਾਰੀ ਆ ਕੇ ਇੱਥੇ ਇੱਕ ਜਗ੍ਹਾ ਡਿੱਗਦੀ ਆ। ਦੇਖ ਸਕਦੇ ਹਾਂ ਕਿ ਬਹੁਤ ਵਧੀਆ ਰੇਤਾ ਜਿਹੜੀ ਹੈਗੀ ਆ ਪਿੱਛੇ, ਵੀ ਇੰਨਾ ਕੁ ਜ਼ਿਆਦਾ ਆਰਾਮਦਾਇਕ ਇਹਨਾਂ ਵਾਸਤੇ ਬਣਿਆ ਹੋਇਆ ਸਾਰਾ, ਅਤੇ ਆ ਮਤਲਬ ਅੱਗੇ ਹੁਣ ਤਾਂ ਚਲੋ ਜਾਨਵਰ ਖਾ ਰਹੇ ਆ। ਇਹ ਵੇਖੋ ਵੀ ਇਹ ਨਾ ਪੱਖੇ ਛੱਡ ਕੇ, ਫੁਹਾਰੇ ਛੱਡ ਕੇ ਇੱਥੇ ਬੈਠੇ ਹੁੰਦੇ ਆ ਠੰਡੇ ਰੇਤਾ ਦੇ ਉੱਤੇ, ਵੀ ਇੰਨਾ ਕੁ ਜ਼ਿਆਦਾ ਵਧੀਆ। ਅਤੇ ਇਹ ਮੈਨੂੰ ਲੱਗਦਾ ਸੀਗਾ ਕਿ ਬਹੁਤ ਜ਼ਰੂਰੀ ਆ ਇਸ ਚੀਜ਼ ਬਾਰੇ ਦੱਸਣਾ, ਮਿੱਟੀ ਰੇਤਾ ਇਹ ਚੀਜ਼, ਇਹ ਬਹੁਤ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਇਹਨੂੰ ਇਗਨੋਰ ਨਹੀਂ ਆਪਾਂ ਕਰ ਸਕਦੇ ਕਿ ਕੋਈ ਗੱਲ ਨਹੀਂ ਰੇਤਾ ਹੀ ਆ ਜਾਂ ਕੋਈ। ਕਈ ਬੰਦੇ ਪੁੱਛਦੇ ਵੀ ਕੱਚਾ ਥਾਂ ਜ਼ਰੂਰੀ ਆ ਕਿ ਨਹੀਂ ਜ਼ਰੂਰੀ ਪੱਕੇ 'ਤੇ, ਵੀਰੇ ਪੱਕੇ ਇੱਕ ਤਰ੍ਹਾਂ ਅਗਰ ਆਪਾਂ ਕਹੀਏ ਨਾ ਜਾਨਵਰ ਨੂੰ ਸਟ੍ਰੈਸ ਫਰੀ ਰੱਖਣਾ, ਉਹਨੂੰ ਆਰਾਮਦਾਇਕ ਰੱਖਣਾ, ਤਾਂ ਆਹ ਰੇਤਾ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਪਿੱਛੇ, ਕੱਚਾ ਥਾਂ ਬਹੁਤ ਜ਼ਿਆਦਾ ਜ਼ਰੂਰੀ ਆ, ਅਤੇ ਕੱਚਾ ਥਾਂ ਸਾਫ਼ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਆਹ ਵੇਖਣ ਨੂੰ ਲੱਗ ਰਿਹਾ ਰੇਗਿਸਤਾਨ ਜਿਹਾ, ਇਹ ਸਪੈਸ਼ਲ ਇੱਦਾਂ ਬਣਾਇਆ ਹੋਇਆ, ਜਦੋਂ ਇਹ ਸਾਡਾ ਖਰਾਬ ਹੋ ਜਾਂਦਾ ਦੁਬਾਰਾ ਇੱਦਾਂ ਬਣਾਈਦਾ ਇਹਨੂੰ, ਵੀ ਇਹ ਨਹੀਂ ਆ ਵੀ ਆਪਣੇ ਆਪ ਇੱਦਾਂ ਬਣਿਆ ਹੋਇਆ, ਇਹ ਪਿੱਛੇ 1.5-1.5 ਸਾਲ ਬਾਅਦ ਇਹ ਰੂੜੀ ਨਾਲ ਸਾਰਾ ਹੋ ਜਾਂਦਾ ਭੱਬ ਉਹ ਗੱਬ ਜੀ ਬਣ ਜਾਂਦੀ ਆ, ਅਤੇ ਅੱਗੇ ਅਸੀਂ 1 ਸਾਲ ਬਾਅਦ ਚੁਕਾਈਦੇ ਸੀਗੇ, ਅਤੇ ਹੁਣ ਅਸੀਂ ਐਰਕੀ ਥੋੜ੍ਹਾ ਲੇਟ ਹੋ ਗਏ ਸੀਗੇ, ਅਤੇ ਹੁਣ ਅਸੀਂ 35-40 ਟਰਾਲੀਆਂ ਰੇਤਾ ਹੋਰ ਪਾਈ ਆ। ਅਤੇ ਇੱਕ ਵੀਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਉੱਥੋਂ ਤੁਹਾਨੂੰ ਵੀਡੀਓ ਬਾਰੇ ਪਤਾ ਲੱਗਦਾ ਰਹਿੰਦਾ ਕਿ ਚੈਨਲ ਕੋਈ ਵੀ ਅਪਡੇਟ ਹੁੰਦੀ ਆ, ਕੋਈ ਵੀਡੀਓ ਆਉਣੀ ਆ, ਅਤੇ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਅਤੇ ਆਪ
दस भी दया करो, कई बार अपनी नॉलेज नहीं होंगे चीज़ा, वाकई थोड़िया गलों तो कोई ना कोई वधिया गल निकल आउंदी है, उस चीज़ उत्ते गल करन दा मौका मिल जाता, तो जरूर दस दया करो भी किस चीज़ उत्ते आपां वीडियो बनाईए। तो हुण इस टाइम तो सारा पाया होया तकरीबन 10:30-11 का टाइम आ, जानवर आराम नाल आपदा सारा बिल्कुल रिलैक्स, वह भी इस रेता करके हुण जदों 2-3 घंटे तक बैठन के शाम ही शैड की पिछे चली जाती है। तुसीं देख सकते हैं एक नंबर है भरिया होया रेता नाल सारा, तो दस्यो जरूर थोनू वीडियो किदां लगी, तो चैनल नू जरूर सबसक्राइब कर लियो, तो लाइक कमेंट करके जरूर दस्यो। सत श्री अकाल।